राग रागनी मंगल गाया ठाकुर का जयकार। गुरबाणी संगीत जो है इसकी वागडोर ਨੂੰ ਸੰਭਾਲਣਾ ਹੈ ਤਾਂ ਕਿ ਰਾਗ ਗੁਰਬਾਣੀ ਰਾਗ ਜ਼ਿੰਦਾ ਰਹਿ ਸਕੇ। ਕਿ ਤੁਸੀਂ ਸਾਜ਼ ਆਪ ਵਜਾ ਰਹੇ ਹੋ, ਇਹ ਬਹੁਤ ਅੱਛੀ ਗੱਲ ਹੈ। ਇਹਨਾਂ ਦੇ ਟੀਚਰਸ ਨੂੰ ਵੀ ਮੁਬਾਰਕਬਾਦ ਹੈ, ਉਹਨਾਂ ਨੇ ਅੱਛੀ ਤਿਆਰੀ ਕਰਾਈ ਹੈ। ਤੁਸੀਂ ਸਾਜ਼ ਆਪ ਪਲੇ ਕੀਤਾ, ਵਧੀਆ ਕੀਤਾ, ਬਹੁਤ ਸੋਹਣਾ ਹੈ, ਤੁਹਾਡਾ ਪਲੱਸ ਪੁਆਇੰਟ ਸੀ। जल्द आ रहा है राग्स ऑफ गुरबाणी।